ਚਿੜੀਆ ਘਰ ਵਿੱਚ ਕ੍ਰਿਕਟ ਬੁੱਕ ਬਾਕਸ ਦੁਆਰਾ। ਅਰਵੀ ਨੇ ਇੱਕ ਅਜੀਬ ਜਿਹੀ ਗੂੰਜ ਸੁਣੀ ਜਦੋਂ ਉਹ ਚਿੜੀਆ ਘਰ ਵਿੱਚੋਂ ਲੰਘ ਰਿਹਾ ਹੈ। ਉਹ ਉਤਸੁਕਤਾ ਨਾਲ ਉੱਤੇ ਵੇਖਦਾ ਹੈ ਅਤੇ ਬਾਂਦਰਾਂ ਦੇ ਸਮੂਹ ਨੂੰ ਰੇਡੀਓ ਸੁਣਦਿਆਂ ਵੇਖਦਾ ਹੈ। ਆਪਣੀ ਹੈਰਾਨੀ ਨੂੰ ਲੁਕਾਉਣ ਦੇ ਵਿੱਚ ਅਸਮਰਥ ਉਹ ਉਹਨਾਂ ਵੱਲ ਜਾਂਦਾ ਹੈ ਅਤੇ ਪੁੱਛਦਾ ਹੈ ਕਿ ਤੁਸੀਂ ਸੱਚਮੁੱਚ ਕ੍ਰਿਕਟ ਸੁਣ ਰਹੇ ਹੋ? ਬੇਸ਼ੱਕ ਤੁਸੀਂ ਮੂਰਖ ਵਾਨਰ ਹੋ। ਕੀ ਤੁਸੀਂ ਨਹੀਂ ਜਾਣਦੇ ਸਾਰੇ ਜਾਨਵਰ ਕ੍ਰਿਕਟ ਨੂੰ ਪਿਆਰ ਕਰਦੇ ਹਨ? ਬਾਂਦਰ ਬੜਬੜਾਏ। ਉਤੇਜਿਤ ਹੋ ਕੇ ਅਰਵੀ ਨੇ ਆਪਣੀ ਗੇਂਦ ਨੂੰ ਹਵਾ ਵਿੱਚ ਉੱਚਾ ਸੁੱਟ ਦਿੱਤਾ। ਇੱਕ ਹਾਥੀ ਇਸ ਨੂੰ ਫੜਦਾ ਹੈ। ਅਸੀਂ ਇੱਕ ਵੱਡਾ ਸਕੋਰ ਬਣਾਵਾਂਗੇ ਅਤੇ ਬਹੁਤ ਸਾਰੀਆਂ ਵਿਕਟਾਂ ਲਵਾਂਗੇ। ਸ਼੍ਰੀਲੰਕਾ ਜਿੱਤੇਗਾ। ਹਾਥੀ ਨੇ ਬਿਗਲ ਵਜਾਇਆ। ਇੱਕ ਸ਼ਾਹੀ ਬੰਗਾਲ ਸ਼ੇਰ ਵਾੜ ਤੋਂ ਛਾਲ ਮਾਰਦਾ ਹੈ ਅਤੇ ਹਾਥੀ ਤੋਂ ਗੇਂਦ ਖੋਹ ਲੈਂਦਾ ਹੈ। ਉਹ ਗੇਂਦ ਨੂੰ ਆਪਣੇ ਪੰਜੇ ਨਾਲ ਫੜਦਾ ਹੈ ਅਤੇ ਇਸ ਨੂੰ ਆਸਮਾਨ ਵੱਲ ਉਚਾਈ ਵਿੱਚ ਭੇਜਦਾ ਹੈ। ਹੋ ਨਹੀਂ ਸਕਦਾ। ਅਸੀਂ ਆਪਣੀ ਬੱਲੇਬਾਜ਼ੀ ਨਾਲ ਸਾਰਿਆਂ ਨੂੰ ਹਰਾਵਾਂਗੇ। ਭਾਰਤ ਜਿੱਤੇਗਾ। ਸ਼ੇਰ ਗਰਜਦਾ ਹੈ। ਸ਼ੇਰਾਂ ਨੇ ਤੇਜ਼ੀ ਨਾਲ ਪਿਰਾਮਿਡ ਬਣਾਇਆ ਅਤੇ ਗੇਂਦ ਨੂੰ ਫੜ ਲਿਆ। ਕੋਈ ਵੀ ਸਾਡੀ ਟੀਮ ਦੇ ਕੰਮ ਨਾਲ ਮੇਲ ਨਹੀਂ ਖਾ ਸਕਦਾ। ਇੰਗਲੈਂਡ ਜਿੱਤੇਗਾ। ਸ਼ੇਰ ਗਰਜੇ। ਬਸ ਫਿਰ ਸ਼ੇਰਾਂ ਦੇ ਪੰਜੇ ਹੇਠਾਂ ਕੀਵੀਜ਼ ਦੇ ਝੁੰਡ ਨੇ ਖੁੱਡ ਕੀਤੀ ਅਤੇ ਸ਼ੇਰਾਂ ਦਾ ਪਿਰਾਮਿਡ ਢਹਿ ਗਿਆ। ਸਾਡੀ ਰਣਨੀਤੀ ਨੂੰ ਘੱਟ ਨਾ ਸਮਝੋ। ਨਿਊਜ਼ੀਲੈਂਡ ਜਿੱਤੇਗਾ। ਕੀਵੀਜ਼ ਨੇ ਟਵੀਟ ਕੀਤਾ। ਫਿਰ ਪਹਾੜੀ ਬੱਕਰੀਆਂ ਅੰਦਰ ਆਉਂਦੀਆਂ ਹਨ। ਆਓ ਦੇਖੀਏ ਕਿ ਸਾਡੇ ਗੇਂਦਬਾਜ਼ਾਂ ਦੀ ਸਪਿਨ ਅਤੇ ਗਤੀ ਨੂੰ ਕੌਣ ਸੰਭਾਲ ਸਕਦਾ ਹੈ। ਅਸੀਂ ਸਾਰੀਆਂ ਵਿਕਟਾਂ ਅਤੇ ਕੱਪ ਲਵਾਂਗੇ। ਪਾਕਿਸਤਾਨ ਜਿੱਤੇਗਾ। ਬੱਕਰੀਆਂ ਮਮਿਆਈਆਂ। ਨਹੀਂ, ਕੱਪ ਸਾਡਾ ਹੈ। ਅਸੀਂ ਤੇਜ਼ੀ ਨਾਲ ਦੌੜਾਂ ਚੋਰੀ ਕਰਾਂਗੇ ਅਤੇ ਤੇਜ਼ ਦੌੜ ਨਾਲ ਕੱਪ ਦੂਰ ਲੈ ਜਾਵਾਂਗੇ। ਦੱਖਣੀ ਅਫਰੀਕਾ ਜਿੱਤੇਗਾ। ਹਿਰਨ ਦਾ ਹੌਸਲਾ ਵਧਾਓ। ਸਾਰਾ ਹੰਗਾਮਾ ਕੰਗਾਰੂਆਂ ਨੂੰ ਜਗਾਉਂਦਾ ਹੈ। ਸਾਡੇ ਲਈ ਇਹ ਇੱਕ ਸਧਾਰਨ ਛਾਲ ਹੈ। ਛੱਡੋ ਅਤੇ ਕੱਪ ਲਈ ਜਾਓ। ਆਸਟ੍ਰੇਲੀਆ ਜਿੱਤੇਗਾ ਸਾਥੀਓ। ਕੰਗਾਰੂ ਹੱਸੇ। ਸਾਰੇ ਜਾਨਵਰ ਆਰਵੀ ਦੇ ਨੇੜੇ ਆਉਂਦੇ ਹਨ। ਤਾਂ ਤੁਸੀਂ ਕਿਸ ਟੀਮ ਦਾ ਸਮਰਥਨ ਕਰ ਰਹੇ ਹੋ? ਤੁਸੀਂ ਕੀ ਸੋਚਦੇ ਹੋ ਆਰਵੀ? ਕੌਣ ਜਿੱਤੇਗਾ? ਜਾਨਵਰ ਮੰਗ ਕਰਦੇ ਹਨ, ਪਰ ਇਸ ਤੋਂ ਪਹਿਲਾਂ ਕਿ ਆਰਵੀ ਆਪਣਾ ਮਨ ਬਣਾ ਲਵੇ। ਉੱਠ ਜਾ ਆਰਵੀ, ਉੱਠ ਜਾ। ਸਾਡੇ ਕੋਲ ਤੈਨੂੰ ਹੈਰਾਨ ਕਰਨ ਵਾਲੀ ਗੱਲ ਹੈ। ਆਰਵੀ ਉਬਾਸੀ ਲੈਂਦਾ ਹੈ ਅਤੇ ਉੱਡਦੇ ਹੋਏ ਆਪਣੇ ਮਾਪਿਆਂ ਨੂੰ ਉਸ ਵੱਲ ਮੁਸਕਰਾਉਂਦੇ ਵੇਖਦਾ ਹੈ ਅਤੇ ਫਿਰ ਉਸਨੇ ਉਹਨਾਂ ਨੂੰ ਜਾਦੂਈ ਸ਼ਬਦ ਬੋਲਦੇ ਸੁਣਿਆ। ਆਰਵੀ, ਸਾਡੇ ਕੋਲ ਕ੍ਰਿਕਟ ਵਰਲਡ ਕੱਪ ਦੇ ਫਾਈਨਲ ਵੇਖਣ ਲਈ ਟਿਕਟਾਂ ਹਨ। ਤਾਂ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੀ ਟੀਮ ਜਿੱਤੇਗੀ? ਸੁਣੋ, ਇਸ ਵੀਡੀਓ ਨੂੰ ਪਸੰਦ ਅਤੇ ਸਾਂਝੀ ਕਰਨਾ ਨਾ ਭੁੱਲੋ। ਕਿਰਪਾ ਕਰਕੇ ਹੇਠਾਂ ਆਪਣੀ ਟਿੱਪਣੀ ਕਰੋ।